ਦੁਕਾਨਦਾਰ ਜਿਹੜਾ ਵੇ ਉਹ ਇਹੀ ਪੀਸ ਜਿਹੜਾ ਅਸੀਂ 50 ਰੁਪਏ ਦੱਸਿਆ ਦੁਕਾਨਦਾਰ 150 ਰੁਪਏ ਦਾ ਪੀਸ ਵੇਚਦਾ ਹੈ। ਸਹੀ ਹੈ। ਸਾਡੇ ਕੋਲ 12 ਵੈਰਾਈਟੀਆਂ ਨੇ ਅਲਹਮਦੁਲਿਲਾ 12 ਵੈਰਾਈਟੀਆਂ ਨੇ ਤਾਰ ਬੁਰਸ਼ ਦੀਆਂ ਔਰ ਉਸ ਤੋਂ ਬਾਅਦ ਨਾਜ਼ਿਲ ਬੁਰਸ਼ ਹੈ ਸਾਡੇ ਕੋਲ ਭਾਰਾ ਵੀ ਹਲਕਾ ਵੀ। ਮੁਲਕ ਦੇ ਹਾਲਾਤ ਦੇਖ ਲਓ ਕਿੰਨੇ ਖਰਾਬ ਨੇ ਸਾਡੇ ਕੋਲ ਮਾਸ਼ਾਅੱਲਾ ਇਤਨਾ ਆਰਡਰ ਹੈ ਕਿ ਮੈਂ ਮਾਲ ਅੱਜ ਬਾਹਰੋਂ ਕਿਸੇ ਹੋਰ ਫੈਕਟਰੀ 'ਚੋਂ ਬਣਵਾਇਆ ਨਾਲ। ਤੁਸੀਂ ਇਹ ਕੰਮ ਘਰ ਦੇ ਵਿੱਚ ਵੀ ਸ਼ੁਰੂ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਬਾਹਰ ਹੀ ਕਰਨਾ, ਘਰ ਵੀ ਸ਼ੁਰੂ ਕਰ ਸਕਦੇ ਹੋ। ਇਹ ਦੇਖ ਲਓ ਮੈਂ ਖੁਦ ਲੱਗਾ ਵਾਂ ਕੰਮ ਕਰਨ, ਇਹਦੇ ਵਿੱਚ ਕੋਈ ਐਸੀ ਗੱਲ ਨਹੀਂ ਹੈਗੀ। अस्सलाम वालेकुम दोस्तों, मेरा नाम है उस्मान और आप देख रहे हैं मार्केट वॉइस यूट्यूब चैनल। तो आज हम एक ऐसी फैक्ट्री के अंदर मौजूद है जहां पे पाकिस्तान के अंदर जितने भी ब्रश बनते हैं इस फैक्ट्री के अंदर बनते हैं। देखने में तो आपको ये वजाहत छोटी लग रही होगी लेकिन ये है, मैं यहाँ पर जो काम हो रहा है ये बहुत ही हाई लेवल पर हो रहा है। और कितने किस्म के ब्रश ये बना रहे हैं, कैसे बनते हैं, कितने का मिलेगा, ये सब कुछ आपको इस वीडियो के अंदर मिलेगा। तो हमारे साथ मौजूद है मोहसिन भाई। अस्सलाम वालेकुम मोहसिन भाई, कैसे हैं आप? जी वालेकुम अस्सलाम, अल्हम्दुलिल्लाह, अल्लाह पाक दा बड़ा एहसान है। तुसी सुनाओ, ठीक हो? मैं भी ठीक ठाक। तुसी मैनू यह दसो कि यह ब्रश की फैक्ट्री का आइडिया कितों तुहानू आया कि तुसी यह कैंज शुरू की? आइडिया सर इस तरह कि विरासत च मिले मैनू कम। सही, अब्बू ने वाइंड अप कर दिता सी ते जो फिर उस तो बाद ओपनिंग की, थोड़ा चेर ही होया मसलन दोबारा ओपनिंग करके ना, तो अल्लाह पाक का एहसान है कि अलहमदुल्ला अलहमदुल्ला शुक्र अलहमदुल्ला के बहुत ज़्यादा रिस्पोंस अल्लाह पाक का शुक्र है कि मिल रहा है। असी लोग ज़्यादा तरजीह देने बाहर के मालों को, चाइना का लै आओ, इधरों लै आओ, उधरों लै आओ, जबकि साढ़े इतने हर चीज़ बनती पई है। देखो ब्रश बना रहे हो सर, साढ़े को 12 वरायटियां ने अलहमदुल्ला 12 वरायटियां ने तार ब्रश दियाँ और उस तो बाद नाजिल ब्रश है साढ़े को, भारा भी हल्का भी। सही है। उस तो बाद असी यह जरा चाइना का आंदा, चाइना की असी मुकाबले तो बनाया अलहमदुल्ला, उद नालों बहुत हार्ड पीस है साढ़ा। वैसे कि जगह पर यूज़ होते हैं साढ़े, क्योंकि व्यूवर्स जो ने हूँ कुछ ऐसे भी लोग देखते हो जिन्होंने नहीं पता है कितने कितने यूज़ होते हैं। सर पहले नंबर पर लोग बेसिकली ज़्यादा समझते हैं कि सिर्फ मिस्त्री इस्तेमाल करते हैं मकान बनाते, यह वैल्डिंग वाले भी लैके जाते हैं, मिस्त्री जोड़े ने गड्डिया के वर्कशॉप वाले भी लैके जाते हैं, डेंटर भी लैके जाते हैं, उस तो बाद जो कि खराद खरूद वाले ने भी लैके जाते हैं। अल्लाह पाक ने निज़ाम बनाया बड़ी जगह से इस्तेमाल होंगे ने, फिर उस बाद जो देखा होगा तुम छतरे लैके फिरते हैं, छतरे बिल्कुल उन्होंने भी वाल वूल कंघी करने वास्ते बड़ी जगह से इस्तेमाल होंगे ने। मसलन पॉपुलर आइटम है और पेंटर आजाद भी यूज करते हैं, बहुत जगह से इस्तेमाल होंगे पेंटर, जो कलियां होनी रंग कलियां होंगे उदो भी पहले उन्होंने जो छिलना होंगे ना उन्होंने उत्ते भी बड़ी जगह से इस्तेमाल होंगे ने। तो वैसे अगर देखा जाए मार्केट के ब्रश का की रेट है, तो मिलेगा सर मार्केट के दुकानदार है ब्रश वेच रहा 1000 रुपये दर्जन, 1000 रुपये दर्जन असी यह देंगे 50 रुपये का पीस, 50 रुपये का सिर्फ और सिर्फ 50 रुपये का पीस देंगे। बस शर्त यह होगी कि कम अज़ कम क्वानिटी जी दर्जन की होगी 12 पीसों की, पीसों नीचे नहीं देंगे क्योंकि अगर पीस देंगे तो फिर तो इतने सारी दारी लैन लगी रहा करेगी, लगी रहा करेगी। तो मार्केट दर्जन किन्ने की बन गया? दर्जन सारा बनेगी 600 रुपये की, 600 रुपये की दर्जन। हाँ जी, हाँ जी, दुकानदार दे रहा वे 1000 रुपये का जरा वे, मतलब इन्ना प्रॉफिट है। हाँ जी, हाँ जी, इन्ना प्रॉफिट है। ते अगर कोई बंदा बिजनेस करना चाह रहा है, सारी जी गल बिजनेस है, हुन कोई बंदा प्रीमियम क्वालिटी बना के सेल करना चाह रहा है, एक्सपोर्ट करना चाह रहा है, ते वो बंदा कैंज सीखे नंबर की है, नाले रबता करन दा की सीन है, तुसी की उन्हों बना के दे सकते हो, ऐसा सैटअप ला के दे सकते हो फैक्ट्री? जी सर असी हाजिर हाँ, ये तो सदका जारी है, अगर कोई सानू कहेगा तो असी इंशाल्लाह तआला उन्हां पूरा तावन करांगे, उदा पूरा जरा गाइड करांगे, दसांगे कि चीज़ किसों मिलनी है, कि चीज़ किस तरह विकनी है, कितने जाना है, कितने आना है, क्योंकि इतने हर बंदे ने अपने नसीब कमाने ने। बिल्कुल। और इस तरह का काम है कि सानू हुण अज दे वक्त दे विच साडे कोल माशाल्लाह मुल्क के हालात देख लो किन्ने खराब ने साडे कोल, माशाल्लाह इतना आर्डर है कि मैं माल अज बाहरों किसी होर फैक्ट्री बनवाया नाल अपना पूरा करने वास्ते। उहदा रीज़न है कि नहीं पूरा बनता पिया, लाइट जाती है आँदी है, पर कि अब जितना भी बना रही है रात को मुंडे हुण ते मुंडे गए रोटी खाण, रात को मुंडे 10-11 बजे तक काम करते पे ने कि माल साडा क्वांटिटी पूरी हो जाए, तो जदों हालात ठीक होंदे ने माशाल्लाह उदो समझ लो इतवार की भी छुट्टी नहीं करते। ठीक है। तो मोहसिन भाई का अगर आप नंबर लेना चाहते हैं, इनसे राबता करना चाहते हैं, तो वीडियो को आपने एंड तक जरूर देखना है और चैनल को भी सब्सक्राइब करना है। तो मोहसिन भाई आपने ये बता तो दिया नंबर भी लोगों को मिल जाएगा, लेकिन ये है कि ये ब्रश बनता कैसे है? जारी सी बात है, जो बंदा फैक्ट्री लगाना चाह रहा है लोगों का इंटरेस्ट होगा यार बनता कैसे है, तो तुसीं ओह जरा प्रोसीजर दिखा दो साडे व्यूअर नूं वेखण वालियां नूं कि कैसरा बनता है। सर देखो है ना, इस तरह माल बनया बनाया तैयार मिल जाता है, असी खुद अपना तैयार करते हैं, पर जो नवा बंदा शुरू करेगा उन्होंने असी गाइड इस तरह करा कि मुश्किल ना हो वास्ते, यह बनया बनाया मिल जाता सुराख होया,
ਸਰਾਬ ਮਾਲ ਆਇਆ ਹੈ। ਇਹ ਦੇਖੋ ਉੱਥੇ ਸ਼ੁਰੂ ਹੋ ਰਿਹਾ ਕੰਮ, ਇੱਥੋਂ ਸ਼ੁਰੂ ਹੋ ਰਿਹਾ। ਹਾਂਜੀ, ਇਹ ਰੰਗ ਕਰ ਲਾ ਬੱਚੇ ਨੇ, ਜ਼ਬਰਦਸਤ। ਇਹ ਰੰਗ ਹੋਣ ਤੋਂ ਬਾਅਦ ਮਤਲਬ ਇਹ ਵੈਸੇ ਹੀ ਲਾਉਂਦੇ ਹੋ ਰੰਗ ਜਾਂ ਕੋਈ ਇਹਦੀ ਕੋਈ ਖਾਸ? ਨਹੀਂ ਖਾਸ ਨਹੀਂ, ਕੋਈ ਥੋੜ੍ਹਾ ਜਿਹਾ ਖੂਬਸੂਰਤੀ ਬਣ ਜਾਂਦੀ ਹੈ ਨੀਚੇ। ਇਹ ਜਿਸ ਤਰ੍ਹਾਂ ਦੇਖੋ ਨਾ, ਹਰ ਵਰਾਇਟੀ ਆਪਣੀ ਹੈ, ਇਹਦੇ ਨੀਚੇ ਰੰਗ ਨਹੀਂ ਹੋਇਆ ਬਿਲਕੁਲ। ਇਸ ਵਰਾਇਟੀ ਦੇ ਨੀਚੇ ਅਸੀਂ ਲਾਲ ਰੰਗ ਕੀਤਾ ਸੁਰਖ, ਇਸ ਵਰਾਇਟੀ ਦੇ ਨੀਚੇ ਅਸੀਂ ਇਹ ਕੀਤਾ ਬਲੂ, ਠੀਕ ਹੈ। ਇਹ ਵਰਾਇਟੀ ਇਹਦੇ ਪਿੱਛੇ ਮਾਸਟਰ ਪੇਂਟ ਕੀਤਾ, ਉਹਦਾ ਰੀਜ਼ਨ ਹੈ ਕਿ ਸਭ ਤੋਂ ਮਹਿੰਗੀ ਵਰਾਇਟੀ ਹੈ ਸਾਡੀ। ਇਸ ਤੋਂ ਬਾਅਦ ਇਹ ਤੁਹਾਨੂੰ ਦੱਸਦੇ ਹਾਂ ਜੀ, ਦੇਖੋ ਇਸ ਤਰ੍ਹਾਂ ਤਾਰ ਆ ਰਹੀ ਹੈ, ਇਹ ਮਸ਼ੀਨ ਜੇ ਇੱਥੇ ਬੁਰਸ਼ ਬਣ ਰਿਹਾ, ਪਹਿਲੇ ਬੁਰਸ਼ ਬਣਦਾ ਦੇਖੋ, ਫਿਰ ਮੈਂ ਤੁਹਾਨੂੰ ਦੱਸਦਾ ਤਾਰ ਕਿਸ ਤਰ੍ਹਾਂ ਆ ਰਹੀ ਹੈ। ਔਰ ਬੜਾ ਸਿੰਪਲ, ਐਡਾ ਮੁਸ਼ਕਿਲ ਕੰਮ ਨਹੀਂ ਹੈਗਾ, ਕੋਈ ਵੀ ਬੰਦਾ ਬਾ ਆਸਾਨੀ ਜਿਹੜਾ ਵੇ ਥੋੜ੍ਹੀ ਇਨਵੈਸਟਮੈਂਟ ਕਰਕੇ ਆਪਣੇ ਰੋਜ਼ੀ ਰੋਟੀ ਦਾ ਸਰਕਲ ਚਲਾ ਸਕਦਾ। ਜ਼ਬਰਦਸਤ ਹੋ ਗਿਆ। ਅਤੇ ਇਹ ਬੁਰਸ਼ ਤਾਰਾਂ ਕਿੱਥੋਂ ਆ ਰਹੀਆਂ ਨੇ, ਇਹ ਕਿਸ ਤਰ੍ਹਾਂ ਕੰਮ ਹੋ ਰਿਹਾ ਜ਼ਰਾ ਸਮਝਾਓ। ਇਹ ਤਾਰ ਇੱਧਰ ਜਿਹੜੀ ਇਹ ਤਾਰ ਆ ਰਹੀ ਹੈ ਗੋਲਡਨ ਇੱਧਰੋਂ, ਇਹ ਦੇਖਣਾ ਜ਼ਰਾ ਨਜ਼ਦੀਕ ਕਰੋ, ਇਹ ਸਾਡੀ ਛੁਰੀ ਆਈ, ਇਹ ਸਾਡਾ ਤਾਰ ਆ ਗਿਆ ਇੱਧਰ, ਇਹ ਫਿਰ ਦੁਬਾਰਾ ਸਾਡੀ ਛੁਰੀ ਆਈ ਇੱਧਰੋਂ, ਇਹ ਜਿਹੜੀ ਤਾਰ ਆ ਪਕੜ, ਇਹ ਜਦੋਂ ਇਹ ਤਾਰ ਹੈ ਨਾ, ਇਹ ਦੇਖੋ ਇਹ ਛੁਰੀ ਆ ਗਈ ਇੱਧਰੋਂ, ਉੱਪਰੋਂ ਸੁੰਬਾ ਆ ਗਿਆ, ਇਹ ਨੀਚੇ ਅਸੀਂ ਜੋ ਸੁਰਾਖ ਕਰਨਾ ਨਾ, ਇਸ ਤਾਰ ਦੀ ਇਹ ਪਿੰਨ ਬਣ ਜਾਣੀ ਹੈ, ਇਹ ਪਿੰਨ ਵਿੱਚ ਉੱਪਰੋਂ ਸੁੰਬਾ ਸੱਟ ਮਾਰ ਖੁੱਭ ਜਾਣੀ ਹੋਵੇ, ਖੁੱਭ ਜਾਂਦੀ ਹੈ, ਇਹ ਸੁਰਾਖ ਹੋ ਗਿਆ, ਉਹਨੇ ਪਕੜ ਕਰ ਲੈਣਾ ਇਸ, ਇਹ ਜਿਹੜੀ ਤਾਰ ਹੈ ਨਾ, ਇਹ 20 ਨੰਬਰ ਲਗਾਈਏ, ਇਹਨੇ ਪਿੰਨ ਬਣ ਕੇ ਵਿੱਚ ਪਕੜ ਕਰ ਦੇਣਾ ਉਹਦੇ, ਅਤੇ ਉਹ ਇਹ ਵੀ ਨਹੀਂ ਕਿ ਗਾਹਕ ਸਮਝੇਗਾ ਕਿ ਤਾਰਾਂ ਵਿੱਚ ਪੰਚ ਹੋ ਰਹੀਆਂ ਅਤੇ ਨਿਕਲ ਜਾਣੀਆਂ ਕੰਮ ਕਰਦੇ ਹਾਂ, ਇਹ ਠੁਕਾਈ ਹੋਇਆ ਹੈ, ਪ੍ਰੈਸ ਹੋਇਆ ਵਿੱਚ ਪੰਚ ਹੋਇਆ ਅੱਧੀ ਅੱਧੀ ਇੰਚੀ, ਉਹਦੀ ਪਕੜ ਬਹੁਤ ਜ਼ਿਆਦਾ ਵੇ ਸਹੀ। ਔਰ ਕੋਈ ਰੈਗੂਲਰ ਕੰਮ ਨਹੀਂ, ਕੋਈ ਮਾਰਕੀਟਿੰਗ ਵਾਲਾ ਕੰਮ ਨਹੀਂ ਹੈ ਕਿ ਜਿਹੜਾ ਅਸੀਂ ਬੇਤੁੱਕਾ ਕੰਮ ਕਰ ਰਹੇ ਹਾਂ, ਇੱਕ ਬੁਰਸ਼ ਜਿਹੜਾ ਲੈ ਕੇ ਜਾਂਦਾ ਅਲਹਮਦੁਲਿਲਾ ਦੇ ਨਾਲ ਕੰਮ ਵੀ ਕਰਦਾ, ਕਿਉਂਕਿ ਪਾਏਦਾਰ ਬਣਾਈ ਦਾ ਵੇ ਔਰ ਸਸਤਾ ਬਣਾਈ ਦਾ, ਤਾਂ ਕਿ ਹਰ ਬੰਦਾ ਜਿਹੜਾ ਇਹਦਾ ਫਾਇਦਾ ਚੁੱਕ ਸਕੇ। ਸਹੀ ਹੈ। ਤੋ ਮੋਸੀਨ ਭਾਈ ਇਹ ਬੈਠ ਗਏ ਹਾਂ, ਤਾਂ ਮੋਸੀਨ ਭਾਈ ਬਤਾਈਏਗਾ ਆਪ ਇਹ ਤਾਰੇ ਵਗੈਰਾ ਆਪ ਕੈਸੇ ਬਣਾ? ਸਾਰਾ ਦੇਖੋ ਇਸ ਤਰ੍ਹਾਂ ਤਾਰ ਆਉਂਦੀ ਹੈ ਉੱਥੋਂ, ਫਿਰ ਅਸੀਂ ਇਹਨੂੰ ਇਸ ਤਰ੍ਹਾਂ ਖੋਲ੍ਹ ਕੇ ਥੋੜ੍ਹਾ ਥੋੜ੍ਹਾ ਕਰਕੇ ਨਾ, ਕਿਹੜੀ ਜਗ੍ਹਾ 'ਤੇ ਤਾਰ ਆਉਂਦੀ ਹੈ? ਬਰੰਥ ਰੋਡ ਤੋਂ। ਬਰੰਥ ਰੋਡ? ਹਾਂਜੀ, ਮਾਰਕੀਟ ਦੇ ਵਿੱਚੋਂ ਬਰੰਥ ਰੋਡ ਤੋਂ, ਬਹੁਤ ਆਸਾਨੀ ਤਾਰ ਮਿਲ ਜਾਂਦੀ ਹੈ, ਬਹੁਤ ਆਸਾਨੀ, ਜਿੰਨੀ ਮਰਜ਼ੀ ਤਾਰ ਤੁਸੀਂ ਲੈ ਸਕਦੇ ਹੋ। ਦੇਖੋ ਇਸ ਤਰ੍ਹਾਂ ਫੜ ਕੇ ਅਸੀਂ ਇਸ ਤਰ੍ਹਾਂ ਕੱਟ ਲੈਣਾ, ਜ਼ਬਰਦਸਤ। ਇਹ ਦੇਖੋ ਇਹ ਤਰੀਕਾ ਕਰ ਤਾਰ ਕੱਟਣ ਦਾ, ਸਹੀ ਹੈ, ਬਹੁਤ ਆਸਾਨੀ ਤਾਰ ਕੱਟੀ ਜਾਂਦੀ ਹੈ। ਔਰ ਤੁਸੀਂ ਇਹ ਕੰਮ ਘਰ ਦੇ ਵਿੱਚ ਵੀ ਸ਼ੁਰੂ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਬਾਹਰ ਹੀ ਕਰਨਾ, ਘਰ ਵੀ ਸ਼ੁਰੂ ਕਰ ਸਕਦੇ ਹੋ। ਇਹ ਦੇਖ ਲਓ ਮੈਂ ਖੁਦ ਲੱਗਾ ਵਾਂ ਕੰਮ ਕਰਨ, ਇਹਦੇ ਵਿੱਚ ਕੋਈ ਐਸੀ ਗੱਲ ਨਹੀਂ ਹੈਗੀ। ਤੋ ਮੋਸੀਨ ਭਾਈ ਇਹ ਸਾਰਾ ਕਿੰਨਾ ਆਪ ਕਿੰਨਾ ਪ੍ਰੋਫਿਟ ਹੋ ਜਾਂਦਾ ਹੈ ਆਪਕੋ, ਇੱਕ ਦਿਨ ਮੈਂ ਆਪ ਕਿੰਨਾ ਮਾਲ ਬਣਾ ਕੇ ਸਪਲਾਈ ਕਰ ਦਿੰਦੇ ਹੈ ਬਾਈ? ਇੱਕ ਦਿਨ ਮੈਂ ਮਾਸ਼ਾਅੱਲਾ ਮਾਸ਼ਾਅੱਲਾ ਜੋ ਹੈ ਨਾ ਖਰਚੇ ਨਿਕਾਲ ਕੇ ਅਲਹਮਦੁਲਿਲਾ, ਅਗਰ ਅਸੀਂ ਬਹੁਤ ਆਸਾਨੀ ਸੋਚਦੇ ਮਾਲ ਬਣਾ ਲਈਦਾ, ਬਹੁਤ ਆਸਾਨੀ ਸੋਚਦੇ ਮਾਲ ਬਣਾ ਲਈਦਾ, ਅਤੇ ਉਹਦੇ ਵਿੱਚ ਉਹ 5000 ਰੁਪਇਆ ਸਾਨੂੰ ਬਚ ਜਾਂਦਾ। 5000 ਰੁਪਇਆ? ਹਾਂਜੀ, ਕੋਈ ਵੀ ਬੰਦਾ ਅਗਰ ਇਹ ਫੈਕਟਰੀ ਲਗਾ ਲੈਤਾ ਹੈ ਤਾਂ 5000 ਰੁਪਇਆ ਉਹ ਈਜ਼ੀਲੀ ਕਮਾ ਸਕਦਾ, ਈਜ਼ੀਲੀ ਕਮਾ ਸਕਦਾ। ਦੋ ਬੰਦੇ? ਸਿਰਫ ਦੋ ਬੰਦੇ? ਦੋ ਬੰਦੇ ਸਾਡੇ ਕੋਲ, ਅਸੀਂ ਏਰੀਆ ਕਿੰਨਾ ਚਾਹੀਏ ਹੋਤਾ ਹੈ? ਏਰੀਆ ਚਾਹੀਦਾ ਤਕਰੀਬਨ ਕੋਈ 3 ਮਰਲੇ ਜਗ੍ਹਾ ਉਹਦੇ ਕੋਲ ਹੋਵੇ। ਤੋ ਮੁਝੇ ਬਤਾਈਏਗਾ ਇਹ ਟੋਟਲ ਕਿੰਨਾ ਬਜਟ ਚਾਹੀਏ ਹੋਤਾ ਹੈ ਫੈਕਟਰੀ ਲਗਾਉਣ ਕੇ ਲਈ? ਬਾਈ ਜੈਸੇ ਕਿ ਹੁਣ ਤੁਹਾਨੂੰ ਪਤਾ ਹੈ ਮਹਿੰਗਾਈ ਦਾ ਦੌਰ ਹੈ, ਬਿਲਕੁਲ ਠੀਕ ਹੈ, ਅਤੇ ਪਹਿਲੇ ਤਾਂ ਥੋੜ੍ਹੇ ਪੈਸਿਆਂ ਨਾਲ ਸ਼ੁਰੂ ਹੋ ਜਾਂਦਾ ਸੀ। ਅਗਰ ਕਿਸੇ ਭਾਈ ਦੇ ਕੋਲ 5 ਤੋਂ 6 ਲੱਖ ਰੁਪਏ ਹੈਗਾ ਨਾ, ਤੂੰ ਇਹਦੇ ਨਾਲ 5 ਤੋਂ 6 ਲੱਖ ਰੁਪਏ ਨਾਲ ਕੰਮ ਸ਼ੁਰੂ ਕਰ ਸਕਦਾ। ਸਹੀ ਹੈ, ਮਤਲਬ 5-6 ਲੱਖ ਰੁਪਇਆ ਹੋਏ ਤਾਂ ਤੁਸੀਂ ਉਹਨੂੰ ਕੰਮ ਸ਼ੁਰੂ ਕਰਕੇ ਦੇ ਸਕਦੇ ਹੋ। 5 ਤੋਂ 6 ਲੱਖ ਨਾਲ ਅਸੀਂ ਉਹਨੂੰ ਕੰਮ ਸ਼ੁਰੂ ਕਰਵਾ ਕੇ ਦੇ ਸਕਦੇ ਹਾਂ, ਹਰ ਤਰ੍ਹਾਂ ਦਾ ਗਾਈਡ ਕਰਾਂਗੇ, ਸਿਲਾ ਅਸੀਂ ਅੱਲਾਹ ਤਾਲਾ ਕੋਲ ਲੈਣਾ, ਹਰ ਚੀਜ਼ ਦਾ ਦੱਸਾਂਗੇ ਇੱਥੋਂ ਮਾਲ ਮਿਲਦਾ, ਇੱਥੇ ਮਾਲ ਵਿਕਦਾ। ਔਰ ਉਸ ਤੋਂ ਬਾਅਦ ਜੇ ਕੋਈ ਬਾਈ ਸਾਨੂੰ ਕਹੇਗਾ ਕਿ ਯਾਰ ਅਸੀਂ ਤੁਹਾਡੇ ਨਾਲ ਜਿਹੜਾ ਵੇ ਚੱਲ ਕੇ ਸਾਰਾ ਕੋਈ ਦੇਖਣਾ ਚਾਹੁੰਦੇ ਹਾਂ, ਅਤੇ ਉਹ ਵੀ ਉਸਨੂੰ ਦਿਖਾ ਦਿਆਂਗੇ, ਉਹ ਵੀ ਉਸਨੂੰ ਕਰਵਾ ਦਿਆਂਗੇ। ਠੀਕ ਹੈ, ਅਤੇ ਮਾਲ ਵੈਸੇ ਸਪਲਾਈ ਕਿੱਥੇ ਹੁੰਦਾ ਹੁਣ? ਸਾਰੀ ਗੱਲ ਕਿਸੇ ਨੇ ਤੁਹਾਡੇ ਕੋਲ ਸਿੱਖ ਕੇ ਬਣਾ ਦੇ ਦਿੱਤਾ, ਉਹ ਵੇਚੇਗਾ ਸਰ? ਬਰੰਥ ਰੋਡ 'ਤੇ ਮਾਰਕੀਟ, ਏਸ਼ੀਆ ਦੀ ਵੱਡੀ ਮਾਰਕੀਟ ਹੈ ਸਾਡੇ ਲਾਹੌਰ ਦੇ ਵਿੱਚ ਅਲਹਮਦੁਲਿਲਾ। ਠੀਕ ਹੈ, ਅਤੇ ਤੁਹਾਡਾ ਨੰਬਰ ਕੀ ਹੈਗਾ? 0300-4763-278। ਅਤੇ ਐਡਰੈਸ ਤੁਹਾਡਾ ਕੀ ਹੈਗਾ, ਕੋਈ ਬੰਦਾ ਤੁਹਾਡੇ ਨਾਲ ਮਿਲਣਾ ਚਾਹ ਰਿਹਾ? ਸ਼ਾਲਾਮਾਰ ਗਾਰਡਨ ਦੀ ਬੈਕ ਸਾਈਡ ਹੈ, ਸਲਾਹਉਦੀਨ ਰੋਡ, ਗਨੀ ਦੀ ਬੰਬੀ। ਅਤੇ ਕੋਈ ਵੀ ਆ ਕੇ ਈਜ਼ੀਲੀ ਬਾਈਕ? ਈਜ਼ੀਲੀ, ਕੋਈ ਮੁਸ਼ਕਲ ਨਹੀਂ ਆਇਆ, ਬਹੁਤ ਆਸਾਨੀ ਸਫ਼ਰ ਹੈ, ਬਿਲਕੁਲ ਜ਼ਬਰਦਸਤ। ਤੋ ਅਬ ਆਗੇ ਹਮ ਲਾਸਟ ਸੈਕਸ਼ਨ ਕੀ ਤਰਫ ਜਹਾਂ ਪੇ ਪੈਕਿੰਗ ਹੋ ਰਹੀ ਹੈ। ਤੋ ਮੋਸੀਨ ਭਾਈ ਇਹ ਪੈਕਿੰਗ ਕਰਕੇ ਕੋਈ ਬੰਦਾ ਦਰਾਜ਼ ਪੇ ਜਾਂ ਔਨਲਾਈਨ ਈ ਕਾਮਰਸ ਜੋ ਵੈਬਸਾਈਟ ਹੈ ਐਮਾਜ਼ੋਨ ਹੋ ਗਿਆ, ਤੋ ਵਹਾਂ ਪੇ ਵੀ ਇਹ ਸੇਲ ਕਰ ਸਕਦੇ ਹੈ? ਬਿਲਕੁਲ ਭਾਈ, ਕੋਈ ਪਰੇਸ਼ਾਨੀ ਨਹੀਂ, ਕੋਈ ਐਸੀ ਮਸਲਾ ਨਹੀਂ ਹੈਗਾ, ਜਿੱਥੇ ਮਰਜ਼ੀ ਸੇਲ ਹੋ ਸਕਦਾ ਵੇ। ਠੀਕ ਹੈ, ਹਰ ਆਈਟਮ ਸੇਲ ਹੋ ਰਹੀ ਉੱਥੇ। ਤੋ ਕੋਈ ਵੀ ਬੰਦਾ ਅਗਰ ਲੈਣਾ ਚਾਹ ਰਿਹਾ ਤਾਂ ਉਹ ਦਰਜਨ ਦੇ ਹਿਸਾਬ ਸੇ ਲਏਗਾ, ਪੀਸ ਨਹੀਂ ਮਿਲੇਗਾ? ਇੱਕ ਪੀਸ ਨਹੀਂ, ਕਿਉਂਕਿ ਅਸੀਂ ਰੇਟ ਬਹੁਤ ਘੱਟ ਲਗਾਇਆ ਥੋਕ ਦਾ ਰੇਟ, ਥੋਕ ਦੇ ਵਿੱਚ ਅਸੀਂ ਬੋਰੇ ਭੇਜਦੇ ਹਾਂ 50-50 ਦਰਜਨ ਦੇ, ਅਤੇ ਕਮ ਅਜ਼ ਕਮ ਜਿਹੜਾ ਕਮ ਅਜ਼ ਕਮ ਇੱਕ ਦਰਜਨ ਕੋਈ ਲਏਗਾ ਅਤੇ ਫਿਰ ਉਹ ਰੇਟ ਥੋਕ ਦੇ ਰੇਟ ਦੇ ਦਾਂਗੇ ਅਸੀਂ, ਕਿਉਂਕਿ ਦੁਕਾਨਦਾਰ ਬਾਹਰ ਤੋਂ, ਦੁਕਾਨਦਾਰ ਜਿਹੜਾ ਵੇ ਉਹ ਇਹੀ ਪੀਸ ਜਿਹੜਾ ਅਸੀਂ 50 ਰੁਪਏ ਦੱਸਿਆ, ਦੁਕਾਨਦਾਰ 150 ਰੁਪਏ ਦਾ ਪੀਸ ਵੇਚਦਾ। ਸਹੀ ਹੈ।
तो मोहसिन भाई से मिलके बहुत ही अच्छा लगा। कोई भी बंदा अगर ब्रश का कारोबार करना चाह रहा है या ब्रश लेना चाह रहा है तो आप मोहसिन भाई से बात कर सकते हैं। इनका कॉन्टैक्ट नंबर और सारी चीज़ें हमने अपनी डिस्क्रिप्शन में भी दी होती हैं और वैसे भी आप जो है वीडियो के अंदर ले सकते हैं। तो मैं मिलता हूँ अगर नेक्स्ट वीडियो में। अपना बहुत सारा ख्याल रखिएगा। अल्लाह हाफिज़। मज़ीद ऐसी वीडियोज़ को देखने के लिए चैनल को सब्सक्राइब और शेयर करें।